ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ, ਨਵੀਂ ਨਵੀਂ ਵੀਡੀਓ ਟਰੈਕਟਰਾਂ ਦੇ ਮੋਡਲਾਂ ਦੀ ਵੀਡੀਓ ਪਾਉਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਣੀ ਵੀਡੀਓ ਲੈ ਕੇ ਆਏ ਆਪਾਂ ਇੱਕ ਪਿਛਲੇ ਟਰੈਕਟਰ ਦੇ ਮਗਰਾੜ ਆਪਾਂ ਕਿੱਦਾਂ ਬਣਾ ਸਕਦੇ ਹਾਂ ਵਧੀਆ ਸਿੰਪਲ ਅਤੇ ਬਹੁਤ ਹੀ ਵਧੀਆ ਤਰੀਕੇ ਦੇ ਸਿੰਪਲ ਤਰੀਕੇ ਨਾਲ ਆਪਾਂ ਮਗਰਾੜ ਬਣਾ ਸਕਦੇ ਹਾਂ। ਮਗਰਾੜ ਵਿੱਚ ਆਪਾਂ ਮਗਰਾੜ ਵਾਸਤੇ ਯੂਜ਼ ਕਰਾਂਗੇ ਆਪਾਂ ਮਟੀਰੀਅਲ, ਇੱਕ ਆਪਾਂ ਫੈਬਰ ਹੁੰਦੀ ਜਿਹੜੀ ਉਹ ਆਪਾਂ ਯੂਜ਼ ਕਰਾਂਗੇ। ਫੈਬਰ ਆਪਣੇ ਕੋਲ ਪਸ਼ੂਆਂ ਤਿਆਰ ਕੀਤੀਆਂ ਸੀ ਜਿਹੜੇ ਵਿੱਚ ਉਹ ਫੈਬਰ ਦੇ ਟੋਟੇ ਆਪਣੇ ਕੋਲ ਪਾਈ ਨੇ ਉਹ ਯੂਜ਼ ਕਰ ਲਾਂਗੇ ਹਲੇ, ਠੀਕ ਹੈ ਜੀ। ਅਤੇ ਇੱਦਾਂ ਆਪਾਂ ਮਗਰਾੜ ਤਿਆਰ ਕਰਾਂਗੇ ਅਤੇ ਆਪਾਂ ਮੈਪ ਤਿਆਰ ਕੀਤਾ ਪਹਿਲਾਂ ਮਗਰਾੜ ਦਾ, ਠੀਕ ਹੈ ਜੀ। ਇੱਦਾਂ ਦਾ ਮੈਪ ਤਿਆਰ ਕੀਤਾ ਆਪਾਂ ਅਤੇ ਇਹਦੇ 'ਚ ਆਪਾਂ ਮਗਰਾੜ ਤਿਆਰ ਕਰਾਂਗੇ। ਜਿਵੇਂ ਕਿ ਦੇਖ ਸਕਦੇ ਹੋ ਤੁਸੀਂ ਇੱਕ ਆਪਣੇ ਕੋਲ ਚੋਰਸ ਪੀਸ ਲੈ ਲੈਣਾ, ਠੀਕ ਹੈ ਜੀ। ਚੋਰਸ ਪੀਸ ਲੈ ਕੇ ਅਤੇ ਇਹਨੂੰ ਜਿੰਨਾ ਤੁਸੀਂ ਚੌੜਾ ਰੱਖ ਸਕੋ, ਜਿਵੇਂ ਕਿ ਆਪਾਂ ਟਾਇਰ ਤਿਆਰ ਕੀਤੇ ਨੇ ਜਿਹੜੇ ਆਪਾਂ ਪਾਉਣੇ ਨੇ ਉਹਦੇ ਪਿੱਛੇ, ਉਹ ਆਪਣੇ ਨੇ 2 ਸੈਂਟੀਮੀਟਰ ਦੇ ਅਤੇ ਆਪਾਂ ਅੱਧਾ ਸੈਂਟੀਮੀਟਰ ਨੂੰ ਮਗਰਾੜ ਆਪਾਂ ਟਾਇਰ ਤੋਂ ਬਾਹਰ ਹੀ ਰੱਖਾਂਗੇ, ਅੰਦਰ ਰੱਖਾਂਗੇ ਆਪਾਂ। ਅੱਧਾ ਸੈਂਟੀਮੀਟਰ ਆਪਾਂ ਟਾਇਰਾਂ ਤੋਂ ਅੰਦਰ ਰੱਖਾਂਗੇ, ਅੱਧਾ ਸੈਂਟੀਮੀਟਰ ਟਾਇਰ ਬਾਹਰ ਕੱਢਾਂਗੇ। ਜਿਵੇਂ ਕਿ ਆਪਾਂ 1.5 ਸੈਂਟੀਮੀਟਰ 'ਤੇ ਲਾਈਨ ਮਾਰ ਲੈਂਦੇ ਹਾਂ, ਠੀਕ ਹੈ ਜੀ। ਇਹ 1.5 ਸੈਂਟੀਮੀਟਰ 'ਤੇ ਲਾਈਨ ਮਾਰ ਲਿਓ, ਬਾਕੀ ਉਹ ਤੁਹਾਡੀ ਇੱਛਾ ਜਿੰਨੇ ਟਾਇਰ ਤੁਸੀਂ ਚੌੜੇ ਰੱਖੋਗੇ, ਠੀਕ ਹੈ ਜੀ। ਇਹ 1.5 ਸੈਂਟੀਮੀਟਰ 'ਤੇ ਲਾਈਨ ਮਾਰ ਲਿਓ, ਆਪਾਂ ਲਾਈਨ ਮਾਰ ਲਈਏ। ਇਹ ਆਪਾਂ ਲਾਈਨ ਮਾਰ ਚੁੱਕੇ ਹਾਂ 1.5 ਸੈਂਟੀਮੀਟਰ 'ਤੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੱਟਣ ਵਾਸਤੇ ਇੱਕ ਤੁਸੀਂ REW ਯੂਜ਼ ਕਰ ਸਕਦੇ ਹੋ, ਦੋਹੇ ਵਾਲੀ REW ਯੂਜ਼ ਕਰ ਸਕਦੇ ਹੋ, ਆਪਾਂ ਦੋ ਯੂਜ਼ ਕਰਦੇ ਹਾਂ ਇਹਨੂੰ ਕੱਟਣ ਵਾਸਤੇ। ਆਪਾਂ ਮੈਪ ਦੀ ਸਾਈਡ 'ਤੇ ਕਰ ਦਿੰਦੇ ਹਾਂ, ਆਪਾਂ ਵੀ ਮੈਪ 'ਚ ਤੁਸੀਂ ਦੇਖ ਸਕਦੇ ਹੋ ਆਪਾਂ ਇਹ ਚੀਜ਼ ਕੱਟ ਰਹੇ ਹਾਂ ਜੀ ਚੌੜਾਈ, ਠੀਕ ਹੈ ਜੀ। ਅਤੇ ਲੰਬਾਈ ਵੀ ਆਪਾਂ ਕੱਟਾਂਗੇ, ਲੰਬਾਈ ਆਪਾਂ 3.5 ਸੈਂਟੀਮੀਟਰ ਕਰਨੀ ਹੈ, ਤਾਂ ਆਪਾਂ ਉਹ ਵੀ ਨਿਸ਼ਾਨ ਲਾ ਨਾਲ ਹੀ ਨਿਸ਼ਾਨ ਲਾ ਲੈਂਦੇ ਹਾਂ। ਆਪਾਂ 3.5 ਸੈਂਟੀਮੀਟਰ ਦੇ ਨਿਸ਼ਾਨ ਵੀ ਲਾ ਲਿਆ, ਇੱਥੇ ਆ ਜੀ ਆਪਣੀ 3.5 ਸੈਂਟੀਮੀਟਰ। ਆਪਾਂ ਸਿਰਫ ਇੰਨਾ ਕੁ ਪੀਸ ਕੱਢਣਾ ਵਿੱਚੋਂ, ਆਪਾਂ REW ਯੂਜ਼ ਕਰੀਏ ਹੁਣ। ਜਦੋਂ ਆਪਾਂ ਇਹ ਸਿਰਫ ਇੰਨਾ ਕੁ ਟੋਟਾ ਆਪਾਂ ਨੂੰ 3 ਸੈਂਟੀਮੀਟਰ ਦਾ ਚਾਹੀਦਾ ਸੀ ਅਤੇ 1.5 ਸੈਂਟੀਮੀਟਰ ਦੀ ਕਢਾਈ ਹੋਣੀ ਚਾਹੀਦੀ ਸੀ। ਅਤੇ ਆਪਾਂ ਹੁਣ ਇਹਨੂੰ ਰੇਗ ਮਾਰ ਕੇ ਘੱਟ ਲੈਂਦੇ ਹਾਂ, ਜੋ ਕਿ ਐਨ ਸਿੱਧਾ ਹੋ ਜਾਵੇ, ਜੋ ਮਾੜੀ ਮੋਟੀ ਲੈਣ ਗਲਤ ਹੋ ਜਾਂਦੀ ਆ। ਆਹ ਦੇਖ ਸਕਦੇ ਹੋ ਤੁਸੀਂ ਆਪਣੀ ਐਨ ਸਿੱਧੀ ਹੋ ਚੁੱਕੀ ਆ ਫੱਟੀ, ਠੀਕ ਹੈ ਜੀ। ਇਹ ਫੱਟੀ ਆਪਣੀ ਐਨ ਵਧੀਆ ਹੋ ਚੁੱਕੀ ਆ ਅਤੇ ਹੁਣ ਆਪਾਂ ਇਹ ਚੀਜ਼ ਤਾਂ ਦੇਖ ਸਕਦੇ ਤੁਸੀਂ ਆਪਣੀ ਤਿਆਰ ਹੋ ਚੁੱਕੀ ਆ, ਠੀਕ ਹੈ ਜੀ। ਇਹ ਚੀਜ਼ ਆਪਣੀ ਤਿਆਰ ਹੋ ਚੁੱਕੀ ਆ ਅਤੇ ਹੁਣ ਆਪਾਂ ਤਿਆਰ ਕਰਨੀ ਨੇ ਸਾਈਡਾਂ ਆਲੀ ਚੀਜ਼ਾਂ, ਹੁਣ ਆਪਾਂ ਆਹ ਚੀਜ਼ਾਂ ਤਿਆਰ ਕਰ ਲੈਣੀਆਂ ਨੇ, ਕਿਉਂਕਿ ਆਪਣੀ ਆਹ ਚੀਜ਼ ਤਾਂ ਤਿਆਰ ਹੋ ਚੁੱਕੀ ਆਪਾਂ ਆਹ ਚੀਜ਼ ਤਿਆਰ ਕਰਨੀ ਆ। ਹੁਣ ਆਪਾਂ ਨੂੰ ਆਹ ਚੀਜ਼ ਤਿਆਰ ਕਰਨ ਵਾਸਤੇ ਵੀ ਫੈਬਰ ਦੀ ਲੋੜ ਪਊਗੀ, ਜਿਵੇਂ ਕਿ ਹੁਣ 1.5 ਸੈਂਟੀਮੀਟਰ ਦਾ ਹੀ ਤੁਸੀਂ ਸਿਰਫ 1.5 ਸੈਂਟੀਮੀਟਰ ਦਾ ਚੌੜਾ ਹੋਣਾ ਚਾਹੀਦਾ ਅਤੇ 1 ਸੈਂਟੀਮੀਟਰ ਲੰਬਾ ਹੋਣਾ ਚਾਹੀਦਾ ਪੀਸ। ਦੇਖ ਸਕਦੇ ਹੋ ਤੁਸੀਂ 1 ਸੈਂਟੀਮੀਟਰ ਦਾ ਪੀਸ 'ਤੇ ਨਿਸ਼ਾਨ ਲਾ ਲਿਓ ਵੀਰ ਜੀ, ਉਹ ਤੁਸੀਂ ਬਾਕੀ ਲੰਬਾਈ ਰੱਖਣੀ ਹੋਵੇ ਤੁਹਾਡੀ ਇੱਛਾ ਹੈ, ਆਪਾਂ ਦੇਖ ਕੇ ਰੱਖਾਂਗੇ। 1 ਸੈਂਟੀਮੀਟਰ ਦਾ ਨਿਸ਼ਾਨ ਲਾ ਕੇ ਇਹਨੂੰ ਵੱਢ ਲਓ ਵੀਰ ਜੀ। ਇਹਦੇ ਨਾਲ ਜੇ ਆਪਾਂ 2 ਪੀਸ ਕੱਟਣੇ ਨੇ, ਕਿਉਂਕਿ ਦੋਵਾਂ ਸਾਈਡਾਂ ਦੇ ਲੱਗੇ ਹੁੰਦੇ ਨੇ, ਆਪਾਂ ਇਹਦੇ ਨਾਲ 2 ਪੀਸ ਕੱਟਣੇ ਨੇ, ਪਹਿਲਾਂ ਆਪਾਂ ਕੱਟ ਲਈਏ ਦਿਖਾ ਦਿੰਦੇ ਤੁਹਾਨੂੰ। ਇਹ ਵੀਰ ਜੀ ਤੁਸੀਂ ਦੇਖ ਸਕਦੇ ਹੋ ਆਪਾਂ ਸਾਈਡਾਂ ਨੂੰ ਕੱਟ ਲਈਆਂ ਨੇ ਆਪਣੀਆਂ, ਇਹ 3 ਚੀਜ਼ਾਂ ਕੰਪਲੀਟ ਹੋ ਚੁੱਕੀਆਂ ਨੇ, ਠੀਕ ਹੈ ਜੀ। ਪਹਿਲਾਂ ਇਹ 3 ਚੀਜ਼ਾਂ ਆਪਾਂ ਫੈਬਰਿਕ ਨਾਲ ਇੱਥੇ ਲਾਵਾਂਗੇ, ਇਹਦਾ ਪਿੱਛੇ ਵਾਲਾ ਹਿੱਸਾ ਆਪਾਂ ਫਿਰ ਤਿਆਰ ਕਰਾਂਗੇ, ਠੀਕ ਹੈ। ਆਪਾਂ ਪਹਿਲਾਂ ਫੈਬਰਿਕ ਖੋਲ੍ਹੀ ਆਪਾਂ, ਪਹਿਲਾਂ ਇੱਥੇ ਲਾ ਲਓ ਵੀਰ ਜੀ ਫੈਬਰਿਕ, ਅਤੇ ਵਧੀਆ ਤਰ੍ਹਾਂ ਇਹਨਾਂ ਨੂੰ ਚੁਕਾ ਲਿਓ। ਇਹ ਵੀਰ ਜੀ ਤੁਸੀਂ ਦੇਖ ਸਕਦੇ ਹੋ ਆਪਾਂ ਚਿਪਕਾ ਲਏ ਨੇ, ਹੈ ਨਾ, ਜਦੋਂ ਮਗਰਾੜ ਦੀ ਸ਼ੇਪ ਆ ਚੁੱਕਿਆ। ਅਤੇ ਬਾਕੀ ਆਪਾਂ ਇੱਥੇ ਰੇਗ ਮਾਰ ਲਾਵਾਂਗੇ, ਅਗਲੀ ਮੈਂ ਅੱਗੇ ਵੀਡੀਓ ਦੇ ਵਿੱਚ ਆਹੀ ਵੀਡੀਓ ਦੇ ਪੱਗ ਨੂੰ ਰੇਗ ਮਾਰ ਲਾ ਕੇ ਲਾਵਾਂਗੇ, ਇਹ ਆਪਾਂ ਟੋਟਾ ਆਪਣੇ ਇੱਕ ਹੋਰ ਕੰਮ ਆਜੂਗਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਆਪਾਂ ਇਹਦੇ ਪਿੱਛੇ ਲਾਉਣਾ, ਜੋ ਕਿ ਆਹ ਟੋਟਾ ਵੀਰ ਜੀ, ਇਹ ਜਿਵੇਂ ਕਿ ਆਪਣਾ ਉੱਪਰੋਂ 5 ਜਾਊਗਾ, ਇਹ ਥੱਲੇ ਆ ਕੇ ਕੱਟ ਮਾਰ ਜੂਗਾ ਉਹਦੇ ਤੋਂ ਕੱਟ ਮਾਰ ਕੇ ਇਹ ਪਿੱਛੇ ਸਾਰਾ 3 ਦਾ ਰਹਿ ਜੂਗਾ। ਉਹ ਆਪਾਂ ਪਹਿਲਾਂ ਉੱਪਰੋਂ ਇਹਦੇ ਗੁਲਾਈ 'ਚ ਕਰ ਲਈਏ ਇਹਨੂੰ, ਇਸ ਤਰ੍ਹਾਂ ਮਗਰਾੜ ਰੱਖ ਲਿਓ ਅਤੇ ਉਹਦੀ ਉੱਪਰਲੀ ਸੀਸ ਚੈਨ ਮਗਰਾੜ ਫਿੱਟ ਕਰਕੇ ਅਤੇ ਇੱਥੇ ਪੈਨਸਲ ਦੇ ਨਿਸ਼ਾਨ ਮਾਰ ਲਿਓ ਗੁੱਠਾਂ 'ਚ, ਜਿਹੜੀਆਂ ਗੁੱਠਾਂ ਆਪਾਂ ਕੱਟਣੀਆਂ ਨੇ। ਇਹ ਦੇਖ ਲਓ ਆਪਣੇ ਆਹ ਨਿਸ਼ਾਨ ਵੱਜ ਗਏ ਨੇ, ਹੁਣ ਆਪਾਂ ਇਹਨੂੰ REW ਨਾਲ ਕੱਟ ਲਈਏ। ਦੇਖ ਸਕਦੇ ਹੋ ਇੱਕ ਗੁੱਠਾ ਆਪਾਂ ਕੱਟ ਲਈਏ, ਹੁਣ ਦੂਜੀ ਵੀ ਕੱਟ ਲਈਏ। ਇਹ ਦੇਖ ਸਕਦੇ ਉਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਨਹੀਂ ਬਣੀ ਗੱਲ, ਹੁਣ ਆਪਾਂ ਨੂੰ ਮਾਰ ਦਾਂਗੇ ਅਤੇ ਗੋਲ ਬਣਦੀ ਹੈ। ਦੇਖ ਸਕਦੇ ਤੁਸੀਂ ਯਾਰ ਗੋਲ ਹੋ ਚੁੱਕਿਆ ਆਪਣਾ। ਇਹ
ਇਹ ਬਿਜਲੀ ਤੁਸੀਂ ਦੇਖ ਸਕਦੇ ਹੋ ਆਪਣੇ ਤੱਕ ਤਿਆਰ ਹੋ ਚੁੱਕਿਆ ਅਤੇ ਇਹਨੂੰ ਆਪਾਂ ਅੰਦਰਲੀ ਸਾਈਡ ਫਿੱਟ ਕਰਾਂਗੇ ਟਰੈਕਟਰ ਦੇ ਮਗਰਾੜ ਦੇ, ਦੇਖ ਸਕਦੇ ਹੋ ਤੁਸੀਂ ਮਗਰਾੜ ਆਪਣਾ ਕਾਫੀ ਸਾਰਾ ਤਿਆਰ ਹੋ ਚੁੱਕਿਆ। ਅਤੇ ਹੁਣ ਆਪਾਂ ਇਹ ਕੱਟ ਮਾਰਨਾ ਜੋ ਕਿ ਆਹ ਦੇਖ ਸਕਦੇ ਹੋ ਤੁਸੀਂ ਪਿੱਛੇ ਵੱਜਿਆ ਹੋਇਆ, ਇਹ ਕੱਟ ਮਾਰਨੇ ਨੇ ਆਪਾਂ ਹੁਣ ਇਹ ਕੱਟ ਆਪਾਂ ਇੱਧਰ ਦੇਖ ਹਾਂ। ਅਤੇ ਹੁਣ ਤੁਸੀਂ ਫੋਟੇ ਨਾਲ ਜਿੰਨਾ ਵੀ ਆਪਾਂ ਹਲਕਾ ਇਹ ਕੱਟ ਮਾਰਿਓ ਇੰਨਾ ਵੀ ਕੱਟ ਨਾ ਮਾਰਿਓ ਜੋ ਕਿ ਪਿੱਛੇ ਆਪਣੀ ਉੱਥੇ ਆਪਣੀ ਟਿੰਨ ਆ ਇੱਥੇ ਆਪਾਂ 4 ਛੱਡਤੀ ਆ, ਠੀਕ ਹੈ ਜੀ, 4 ਸੈਂਟੀਮੀਟਰ ਛੱਡਤੀ ਆ, ਉੱਪਰੋਂ ਆਪਣੀ ਫੇਰ 5 ਆ ਗਈ, ਆਪਾਂ 4 ਸੈਂਟੀਮੀਟਰ ਛੱਡਤੀ ਆ, ਠੀਕ ਹੈ ਜੀ। ਹੁਣ ਆਪਾਂ 4 ਸੈਂਟੀਮੀਟਰ ਨੂੰ ਜਿਹੜਾ ਇੱਧਰਲਾ ਪਾਸੀ ਆ ਆਲੀ ਆਪਾਂ ਕੱਟ ਕੇ ਗੇਰ ਦੇਣੀ ਆ। ਇਹ ਵੀਰ ਜੀ ਆਪਾਂ ਇਹਦੀ ਕੱਟ ਕਰ ਦਿੱਤਾ ਇਹਨੂੰ, ਆਪਾਂ ਮੈਨੂੰ ਮਾੜਾ ਜਿਹਾ ਰੀਮਾਰ ਲੱਗ ਗਈ, ਦੇਖ ਸਕਦੇ ਹੋ ਤੁਸੀਂ ਆਪਾਂ ਰੀਮਾਰ ਲਾ ਕੇ ਇਹਨੂੰ ਸਿੱਧਾ ਕਰਤਾ ਆਪਣੀ ਆਹ ਸ਼ੇਪ ਆ ਚੁੱਕੀ ਆ ਇਹਦੀ, ਜਿਹੜਾ ਕੱਟ ਤੁਹਾਨੂੰ ਦਿਖ ਰਿਹਾ ਉਹਨਾਂ ਵਿੱਚ ਆਹ ਕੱਟ ਆ ਵੀਰ ਜੀ ਆਪਣਾ, ਠੀਕ ਹੈ ਜੀ। ਅਤੇ ਇਹ ਆਪਣਾ ਕੱਟ ਇੱਦਾਂ ਪੈ ਚੁੱਕਿਆ, ਅਤੇ ਹੁਣ ਆਪਣਾ ਮਗਰਾੜ ਸਿਰਫ ਰੀਮਾਰ ਲਾਉਣ ਵਾਲਾ ਰਹਿ ਗਿਆ, ਅਤੇ ਇਹਨੂੰ ਚੁਕਾ ਦੇਣਾ ਆਪਾਂ ਉੱਪਰ, ਫਿਰ ਇਸ ਤੋਂ ਬਾਅਦ ਆਪਾਂ ਟਰੈਕਟਰ ਦੇ ਮਗਰਾੜ ਨੂੰ ਰੀਮਾਰ ਲਾਵਾਂਗੇ, ਇਹਨੂੰ ਚੁਕਾ ਲਈਏ ਆਪਾਂ ਐਂਡ ਵਧੀਆ ਤਰੀਕੇ ਦੇ ਪ੍ਰੋਪਰ ਰੱਖ ਕੇ ਚੁਕਾਇਓ। ਦੋਨੋਂ ਫੜ ਕੇ ਰੱਖਣਾ ਪੈਂਦਾ ਇਹਨੂੰ ਕਿਉਂਕਿ ਫਾਈਬਰ ਹੈ, ਜਲਦੀ ਫਾਈਬਰ ਚਿੱਕ ਨਹੀਂ ਫੜਦਾ ਇਹਨੂੰ। ਆਹ ਦੇਖ ਸਕਦੇ ਤੁਸੀਂ ਵੀਰ ਜੀ ਆਪਣਾ ਮਗਰਾੜ ਤਿਆਰ ਹੋ ਚੁੱਕਿਆ, ਸਿਰਫ ਆਪਣਾ ਅਤੇ ਜਿਹੜਾ ਆਪਣਾ ਗੋਲਾ ਵਿੱਚ ਜੋ ਕਿ ਇਹਦੇ ਵਿੱਚੋਂ ਆਪਾਂ ਰਾੜ ਕੱਢਾਂਗੇ ਆਪਦੀ ਉਹ ਰਹਿ ਗਿਆ, ਉਹ ਆਪਾਂ ਬਾਅਦ 'ਚ ਗਰਮ ਕਰਕੇ ਇਹਨੂੰ ਮਾਰ ਕੇ ਤੁਹਾਨੂੰ ਐਂਡ 'ਚ ਦਿਖਾ ਦਾਂਗੇ। ਗਰਮ ਰਾੜ ਮਾਰ ਲਿਓ ਕੋਈ ਵੀ ਮੋਟੀ ਚੀਜ਼, ਅਤੇ ਉਹ ਰਾੜ ਕੱਢ ਦੂਗੀ ਆਪਾਂ ਉਹਨੂੰ ਫਿਲਹਾਲ ਰੇਗਮਾਰ ਲਾ ਕੇ, ਰੇਗਮਾਰ ਲਾਉਂਦੇ ਹਾਂ ਐਂਡ ਗੋਲੇ ਰੇਗਮਾਰ ਲਾਇਓ ਐਂਡ ਵਧੀਆ ਤਰੀਕੇ ਦੇ ਧਿਆਨ ਜ਼ਿਆਦਾ ਰੇਗਮਾਰ 'ਤੇ ਰੱਖਿਓ ਜੋ ਕਿ ਵਧੀਆ ਤਰੀਕੇ ਦਾ ਰੇਗਮਾਰ ਲੱਗੂਗਾ। ਵੀਰ ਜੀ ਆਪਾਂ ਹੁਣ ਸਾਨੂੰ ਇਹ ਸਾਰਾ ਗੋਲ ਕਰਕੇ ਫਿਰ ਆਪਾਂ ਵੀਡੀਓ ਦਿਖਾਉਂਦੇ ਹਾਂ ਵੀ ਕਿੱਦਾਂ ਦਾ ਲੱਗੂਗਾ। ਵੀਰ ਜੀ ਤੁਸੀਂ ਦੇਖ ਸਕਦੇ ਆਪਣੀ ਮਗਰਾੜ ਤਿਆਰ ਹੋ ਚੁੱਕਿਆ, ਆਪਾਂ ਗੋਲ ਕਰ ਲਿਆ ਮਗਰਾੜ, ਠੀਕ ਹੈ ਜੀ। ਇਹਨੂੰ ਬਾਕੀ ਆਪਾਂ ਪੇਂਟ ਕਰਾਂਗੇ ਤਾਂ ਆਪਣਾ ਮਗਰਾੜ ਬਹੁਤ ਵਧੀਆ ਦਿਖੂਗਾ। ਬਾਕੀ ਇੱਥੇ ਐਮਸੀ ਭਰਨ ਵਾਲੀ ਪਈ ਆ, ਆਪਾਂ ਐਮਸੀ ਹੈਗੀ ਨਹੀਂ ਸੀ ਆਪਣੇ ਕੋਲ ਇਸ ਟਾਈਮ, ਅਤੇ ਆਪਾਂ ਐਮਸੀ ਨਹੀਂ ਭਰੀ, ਅਤੇ ਬਾਕੀ ਇੱਥੇ ਐਮਸੀ ਭਰ ਕੇ ਗੋਲ ਕਰਾਂਗੇ ਆਪਾਂ। ਤੁਸੀਂ ਮਗਰਾੜ ਤੁਸੀਂ ਆਪਣੇ ਦੇਖ ਸਕਦੇ ਹੋ, ਆਪਾਂ ਮੋਡਲਾਂ 'ਤੇ ਲਾਵਾਂਗੇ ਜਿਹੜੇ ਆਪਾਂ 3 ਛੂਹਾਂ ਬਣਾਈਆਂ ਸੀ, ਉਹ ਤਿੰਨਾਂ ਦੀ ਆਪਾਂ ਇਹੀ ਮਗਰਾੜ ਬਣਾ ਕੇ ਆਪ ਹੀ ਲਾਉਂਦੇ ਨੇ। ਅਤੇ ਹੁਣ ਤੁਸੀਂ ਆਪਾਂ ਸਾਰਾ ਆਪਣਾ ਵਧੀਆ ਹੋ ਚੁੱਕਿਆ, ਆਪਾਂ ਬਸ ਆਹੀ ਮੂਰਾ ਕੱਢਣਾ, ਆਪਾਂ ਤੁਹਾਨੂੰ ਮੂਰਾ ਕੱਢ ਕੇ ਵੀ ਮਗਰਾੜ ਆਪਾਂ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਹਾਂ ਵੀ ਇਹ ਮੂਰਾ ਆਪਣੇ ਇਸ ਕੰਮ ਦਾ ਹੈ। ਵੈਸੇ ਤੁਸੀਂ ਜੇ ਥੱਲੇ ਬੈਰਿੰਗ ਯੂਜ਼ ਕਰਨੇ ਹੋਣ ਇਹਦੇ ਵਾਸਤੇ ਤਾਂ ਫਿਰ ਇਹਦੇ 'ਤੇ ਕੋਈ ਚੀਜ਼ ਨਹੀਂ, ਫਿਰ ਇਹਨੂੰ ਆਪਾਂ ਤੁਸੀਂ ਛੋਟਾ ਕਰਕੇ ਉੱਪਰਲੀ ਸਾਈਡ ਵੀ ਲਾ ਸਕਦੇ ਹੋ, ਅਤੇ ਆਪਾਂ ਵੈਸੇ ਅਸੀਂ ਰਾੜ ਯੂਜ਼ ਕਰਾਂਗੇ, ਇਸ ਕਰਕੇ ਆਪਾਂ ਨੂੰ ਮੂਰਾ ਕੱਢਣਾ ਪੈਣਾ, ਆਪਾਂ ਪਹਿਲਾਂ ਕੱਢ ਲੈਂਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਆਪਾਂ ਸਰਾਖ ਵੀ ਕੱਢ ਲਿਆ, ਜਿਹਨੂੰ ਆਪਣੀ ਵੀਡੀਓ ਵਧੀਆ ਲੱਗੀ ਮਗਰਾੜ ਬਣਾਉਣ ਦੀ, ਮਗਰਾੜ ਬਣਾਉਣ ਦੀ ਜਿਹਨੂੰ ਆਪਣੀ ਵੀਡੀਓ ਵਧੀਆ ਲੱਗੀ ਉਹ ਲਾਈਕ ਸ਼ੇਅਰ ਕਮੈਂਟ ਯਾਰ ਜ਼ਰੂਰ ਕਰ ਦਿਓ, ਆਪਣੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਯਾਰ। ਧੰਨਵਾਦ ਵੀਡੀਓ ਦੇਖਣ ਲਈ।